ਸਤਿ ਸ਼੍ਰੀ ਅਕਾਲ। ਲਿਵਿੰਗ ਇੰਡੀਆ ਨਿਊਜ਼ ਦੇ ਨਾਲ ਤੁਸੀਂ ਜੁੜੇ ਹੋ ਅਤੇ ਮੈਂ ਤੁਹਾਡੇ ਨਾਲ ਪ੍ਰਭਜੋਤ ਕੌਰ। ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਚੰਡੀਗੜ੍ਹ ਦੇ ਵਿੱਚ, ਜਿੱਥੇ ਇੱਕ ਸੰਸਥਾ ਦੇ ਵੱਲੋਂ ਸਿਰਫ 20 ਰੁਪਏ ਦੇ ਵਿੱਚ ਹੀ ਲੋਕਾਂ ਨੂੰ ਖਾਣਾ ਖਵਾਇਆ ਜਾਂਦਾ ਹੈ। ਕਿਉਂਕਿ ਜਿਹੜੇ ਲੋਕ ਚੰਡੀਗੜ੍ਹ ਦੇ ਵਿੱਚ ਰਹਿੰਦੇ ਨੇ ਉਹ ਬਖੂਬੀ ਇਹ ਗੱਲ ਨੂੰ ਜਾਣਦੇ ਨੇ ਕਿ ਜੇ ਅਸੀਂ ਇੱਕ ਟਾਈਮ ਦੀ ਰੋਟੀ ਖਾਣੀ ਹੈ ਸਾਨੂੰ ਉਸਦੇ ਲਈ 70 ਜਾਂ 60-70 ਰੁਪਏ ਆਪਾਂ ਨੂੰ ਪੇ ਕਰਨੇ ਪੈਂਦੇ ਨੇ, ਤਾਂ ਉਹ ਬਹੁਤ ਹੀ ਆਪਾਂ ਨੂੰ ਮਹਿੰਗਾ ਪੈਂਦਾ ਹੈ। ਪਰ ਚੰਡੀਗੜ੍ਹ ਦੇ ਵਿੱਚ ਇਹਨਾਂ ਦੇ ਵੱਲੋਂ ਇੱਕ ਬਹੁਤ ਨੇਕ ਉਪਰਾਲਾ ਕਹਿ ਸਕਦੇ ਕਿ ਕੀਤਾ ਜਾ ਰਿਹਾ ਕਿ ਲੋਕਾਂ ਨੂੰ 20 ਰੁਪਏ ਦੇ ਵਿੱਚ ਹੀ ਰੋਟੀ ਖਵਾਈ ਜਾਂਦੀ ਹੈ। ਅਤੇ ਕਾਫੀ ਸਾਰੇ ਲੋਕ ਇਸ ਸੰਸਥਾ ਦੇ ਨਾਲ ਜੁੜੇ ਹੋਏ ਨੇ ਜੋ ਇੱਥੋਂ ਖਾਣਾ ਖਾਂਦੇ ਨੇ। ਹਾਲਾਂਕਿ ਇੱਥੇ ਹੀ ਨਹੀਂ, ਹੋਰ ਵੀ ਕਾਫੀ ਜਗ੍ਹਾ ਦੇ ਉੱਤੇ ਇਹਨਾਂ ਦੇ ਵੱਲੋਂ ਇਹਨਾਂ ਦੀਆਂ ਵੈਨਸ ਜਾਂਦੀਆਂ ਨੇ ਜੋ ਲੋਕਾਂ ਨੂੰ 20 ਰੁਪਏ ਦੇ ਵਿੱਚ ਹੀ ਸਿਰਫ ਖਾਣਾ ਖਵਾਉਂਦੀਆਂ ਨੇ। ਅਤੇ ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਖਾਣਾ ਕਿੱਦਾਂ ਉਹ ਤਿਆਰ ਕਰਦੇ ਨੇ ਅਤੇ ਕਿਵੇਂ ਲੈ ਕੇ ਆਉਂਦੇ ਨੇ ਅਤੇ ਕਿੰਨੇ ਲੋਕ ਰੋਜ਼ਾਨਾ ਉਹਨਾਂ ਕੋਲ ਇਹ ਖਾਣਾ ਖਾਣ ਦੇ ਲਈ ਆਉਂਦੇ ਨੇ। ਸਾਡੇ ਨਾਲ ਉਹ ਸਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ। ਸਰ, ਤੁਹਾਡੇ ਵੱਲੋਂ ਇੱਕ ਬਹੁਤ ਨੇਕ ਉਪਰਾਲਾ ਕੀਤਾ ਜਾ ਰਿਹਾ ਕਿ 20 ਰੁਪਏ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਤੁਹਾਡੇ ਲੋਕਾਂ ਨੂੰ ਰੋਟੀ ਖਵਾਈ ਜਾ ਰਹੀ ਹੈ, ਤੁਸੀਂ ਕੀ ਕਹਿਣਾ? ਸਰ, ਬਹੁਤ ਅੱਛਾ ਉਪਰਾਲਾ ਹੈ ਵੀ ਸਾਡੀ ਸਰਕਾਰ ਨੇ, ਜਿਹੜੇ ਰੈੱਡ ਕਰੋਸ ਸਾਡਾ 20 ਰੁਪਏ ਦਾ ਖਾਣਾ ਚਲਾਇਆ। ਪਹਿਲੇ 10 ਰੁਪਏ ਦਾ ਸੀਗਾ ਜੀ, ਉਸ ਤੋਂ ਬਾਅਦ ਕੁਝ ਸਾਲਾਂ ਤੋਂ ਇਹ 20 ਦਾ ਹੋਇਆ ਅਤੇ 20 ਰੁਪਏ 'ਚ ਵੀ ਲੋਕ ਖੁਸ਼ ਨੇ ਖਾ ਕੇ ਵੀ ਸਾਫ ਸੁਥਰਾ ਖਾਣਾ, ਵੈਜੀਟੇਰੀਅਨ ਹੈ ਜੀ। 20 ਰੁਪਏ 'ਚ ਬਹੁਤ ਲੋਕ ਇੱਥੇ ਆਉਂਦੇ ਆ, ਰੋਟੀ ਆਪਣਾ ਖਾ ਕੇ ਪੇਟ ਭਰ ਕੇ ਜਾਂਦੇ ਆ ਜੀ। ਦਿਨ ਦੇ ਵਿੱਚ ਕਿੰਨੇ ਕੁ ਲੋਕ ਤੁਹਾਡੇ ਕੋਲ ਆ ਜਾਂਦੇ? ਇੱਥੇ 300-350 ਖਾਣਾ ਸਾਡਾ ਲੱਗ ਹੀ ਜਾਂਦਾ ਜੀ। ਹਾਂਜੀ, ਹੋਰ ਵੀ ਕਈ ਜਗ੍ਹਾ 'ਤੇ ਹੈ ਨਾ ਇਹ ਤੁਹਾਡੀ ਵੈਨਸ ਜਾਂਦੀਆਂ? ਸਾਡੇ ਇੱਕ ਤਾਂ ਬੱਤੀ ਖੜਦੀ ਹੈ ਜੀ ਹੋਸਪਿਟਲ ਦੇ, 3 ਗੱਡੀਆਂ PGI ਖੜਦੀਆਂ, ਕਿਉਂਕਿ PGI ਵੀ ਉੱਥੇ ਬਹੁਤ ਲੋਕ ਆਉਂਦੇ ਆ, ਇਸ ਕਰਕੇ 3 ਗੱਡੀਆਂ ਸਾਡੀ OPD 'ਚ ਨਹਿਰੂ 'ਚ ਜੀ, ਗੇਟ ਨੰਬਰ 1 ਐਮਰਜੈਂਸੀ 'ਤੇ ਉੱਥੇ ਖੜਦੀ ਹੈ ਜੀ। ਇਹ ਕਿਵੇਂ, ਸਾਨੂੰ ਦੱਸੋ ਕਿ ਕਿਵੇਂ ਤਿਆਰ ਕਿਵੇਂ ਕਰਦੇ ਹੋ? ਸਵੇਰੇ ਇਹ ਤਿਆਰ ਹੁੰਦਾ ਸਾਰਾ? ਹਾਂਜੀ ਹਾਂਜੀ, ਸਵੇਰੇ ਆਪਣਾ ਸਟਾਫ ਆਉਂਦਾ ਜੀ, ਆਲੂ ਕੱਟਣ ਵਾਲਾ ਆਲੂ ਕੱਟਦਾ ਜੀ, ਸਾਫ਼ ਸੁਥਰਾ ਮਤਲਬ ਕਿ ਸਾਰੇ ਸਟਾਫ ਆਉਂਦਾ ਜੀ, ਅਤੇ ਪੈਕਿੰਗ ਵਾਲੇ ਪੈਕਿੰਗ ਹੁੰਦੀ ਹੈ, ਮਤਲਬ ਕਿ ਰੋਟੀਆਂ ਮਸ਼ੀਨ 'ਚ ਬਣਦੀਆਂ ਸਾਡੀ, ਅਤੇ ਉਹ ਸਾਰਾ ਹੀ ਮਤਲਬ ਕਿ ਇੱਕ ਸਾਫ਼ ਸੁਥਰੇ ਤਰੀਕੇ ਨਾਲ ਵਧੀਆ ਬਣਾ ਕੇ ਪੈਕ ਕਰਕੇ ਫਿਰ ਗਿਣ ਕੇ ਪੈਕਟ ਫਿਰ ਗੱਡੀਆਂ 'ਚ ਡਿਸਪੈਚ ਹੁੰਦੇ ਨੇ ਅੱਗੇ ਜੀ। ਜਿਵੇਂ ਆਪਾਂ ਚੰਡੀਗੜ੍ਹ 'ਚ ਰਹਿੰਦੇ ਹਾਂ ਨਾ, ਇੱਕ ਟਾਈਮ ਦੀ ਰੋਟੀ ਖਾਣੀ ਆਪਾਂ ਨੂੰ 60-70 ਰੁਪਏ ਪੇ ਕਰਨੇ ਪੈਂਦੇ, ਇਹ ਤੁਹਾਨੂੰ ਮਹਿੰਗਾ ਨਹੀਂ ਪੈਂਦਾ ਫਿਰ ਜਿਵੇਂ ਤੁਸੀਂ 20 ਰੁਪਏ ਦੇ ਵਿੱਚ ਦੇ ਰਹੇ ਹੋ? ਇਹਦੇ ਬਾਰੇ ਤਾਂ ਸਰ ਮੈਡਮ ਸਾਡੇ ਆਪਣਾ ਅਫਸਰਾਂ ਨੂੰ ਪਤਾ, ਮਹਿੰਗਾ ਤਾਂ ਪੈਂਦਾ ਹੀ ਹੈ, ਪਰ ਚਲੋ ਇੱਕ ਚੱਲ ਰਿਹਾ ਜਿਹੜਾ ਉਹ ਉਹਨਾਂ ਨੂੰ ਹੀ ਪਤਾ ਹੈ ਜੀ। ਫੰਡਿੰਗ ਕਿੱਥੋਂ ਆਉਂਦੀ ਇਹਦੇ ਬਾਰੇ? ਫੰਡਿੰਗ ਤਾਂ ਜੇ ਸਰ ਨੂੰ ਪਤਾ ਹੈ ਵੀ ਉਹ ਜਿਹੜੇ ਸਟਾਫ ਨੂੰ ਪਤਾ ਹੈ ਵੀ ਉੱਥੇ ਕੋਈ ਡੋਨੇਸ਼ਨ ਆਉਂਦੀ ਹੋਏ ਜਾਂ ਆਪਣਾ ਜਿੱਦਾਂ ਵੀ ਹੋ ਰਿਹਾ ਉਹਨਾਂ ਨੂੰ ਪਤਾ ਹੈ ਜੀ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਕਿਵੇਂ ਸਰ 20 ਰੁਪਏ ਦੇ ਵਿੱਚ ਸਾਰਿਆਂ ਨੂੰ ਖਾਣਾ ਖਵਾਉਂਦੇ ਹੋਏ ਨਜ਼ਰ ਆ ਰਹੇ ਆ। ਇੱਕ ਇਹਨਾਂ ਨੇ ਕਿਹਾ ਹੈ ਕਿ ਇਹ ਵੈਨ ਇੱਥੇ ਹੀ ਨਹੀਂ, ਆਪਾਂ ਸਟੇਸ਼ਨ 'ਤੇ ਮੌਜੂਦ ਹੈ ਚੰਡੀਗੜ੍ਹ ਦੇ, ਅਤੇ ਇਹਨਾਂ ਦੀ ਵੈਨ ਹੋਰ ਵੀ ਕਾਫੀ ਚੰਡੀਗੜ੍ਹ ਦੇ ਕਈ ਇਲਾਕਿਆਂ ਦੇ ਵਿੱਚ ਜਾਂਦੀ ਹੈ। ਇਹਨਾਂ ਵੱਲੋਂ 20 ਰੁਪਏ ਦੇ ਵਿੱਚ ਖਾਣਾ ਖਵਾਇਆ ਜਾਂਦਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਲੋਕ ਇਹ ਰੋਟੀ ਲੈਂਦੇ ਹੋਏ ਨਜ਼ਰ ਆ ਰਹੇ ਨੇ, ਅਤੇ ਉਹਨਾਂ ਨੇ ਦੱਸਿਆ ਕਿ ਸਾਡੇ ਇੱਕ ਟੀਮ ਹੈ ਜੋ ਸਵੇਰੇ ਖਾਣਾ ਤਿਆਰ ਕਰਦੀ ਹੈ ਅਤੇ ਫਿਰ ਇਹ ਇੱਥੇ ਲੈ ਕੇ ਆਉਂਦੇ ਆ। ਆਪਾਂ ਉਹਨਾਂ ਕੋਲ ਟਾਈਮ ਵੀ ਜਾਣਾਂਗੇ ਵੀ ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਇਹ ਟਾਈਮ ਹੁੰਦਾ ਹੈ ਕਿ ਇਹਨਾਂ ਜਿਹੜੀ ਵੈਨ ਆਪਣੇ ਲੈ ਕੇ ਆਉਂਦੇ ਆ। ਸਰ, ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਇਹ ਲਾਉਂਦੇ ਤੁਸੀਂ? ਮੈਮ, ਸਾਡੀ ਇਹ ਗੱਡੀਆਂ ਨਾ 8 ਵਜੇ ਤੋਂ ਸਟਾਰਟ ਹੋ ਜਾਂਦੀਆਂ, 8 ਵਜੇ ਸਾਡਾ ਸਟਾਫ ਆ ਜਾਂਦਾ ਖਾਣਾ ਮਤਲਬ ਕਿ ਪੈਕਿੰਗ ਵਾਲੇ, ਪੈਕਿੰਗ ਹੋ ਕੇ ਫਿਰ 9 ਵਜੇ ਗੱਡੀਆਂ ਨਿਕਲ ਜਾਂਦੀਆਂ ਜੀ। ਇੱਥੇ ਆਉਂਦੀ ਹੈ ਸਾਡੀ ਗੱਡੀ ਇੱਕ ਜਿਹੜੀ ਬੱਤੀ ਵਾਲੀ ਆਉਂਦੀ ਹੈ, ਉਹ ਸਵੇਰੇ ਆ ਜਾਂਦੀ ਹੈ ਇੱਥੇ, ਅਤੇ ਉਸ ਤੋਂ ਬਾਅਦ ਫਿਰ ਰੇਲਵੇ ਵਾਲੀ ਆਉਂਦੀ ਹੈ ਜੀ। ਮੇਰਾ ਟਾਈਮ ਇੱਥੇ 12:30-1 ਵਜੇ ਦਾ ਪਹੁੰਚਣ ਦਾ ਟਾਈਮ ਹੈ ਜੀ। ਹਾਂਜੀ, ਵੀ 12 ਵਜੇ ਤੋਂ ਲੈ ਕੇ 1 ਵਜੇ ਤੋਂ ਲੈ ਕੇ ਅਸੀਂ ਸ਼ਾਮ ਤੱਕ ਰਾਤ ਤੱਕ ਇੱਥੇ ਹੀ ਰਹਿੰਦੇ ਹਾਂ। ਜਿੱਦਾਂ ਵੀ ਖਾਣੇ ਦੀ ਡਿਮਾਂਡ ਹੋਰ ਵੱਧਦੀ ਹੈ ਤਾਂ ਅਸੀਂ ਹੋਰ ਬਣਵਾ ਲੈਂਦੇ ਹਾਂ ਜੀ ਕਹਿ ਕੇ। ਡੇਲੀ ਰੂਟੀਨ ਹੈ ਜੀ? ਡੇਲੀ ਸੁਬਹਾ ਸ਼ਾਮ ਪੱਕਾ ਖਾਣਾ ਆਉਣਾ ਹੀ ਆਉਣਾ ਹੈ ਜੀ ਇੱਥੇ। ਹਾਂਜੀ ਹਾਂਜੀ।
ਜਿਹੜੇ ਖਾਣਾ ਬਣਾਉਂਦੇ ਆ ਹੈ ਨਾ, ਉਹ ਤਾਂ ਤੁਹਾਡੇ ਕੋਲੋਂ ਮਤਲਬ ਉਹ ਫ੍ਰੀ ਸੇਵਾ ਕਰਦੇ ਆ ਕਿ ਜਾਂ ਉਹ ਖਾਤੇ ਰੱਖੇ ਹੋਏ, ਤਨਖਾਹਾਂ 'ਤੇ ਰੱਖੇ ਹੋਏ? ਸੈਲਰੀ ਬੇਸ 'ਤੇ ਆ ਜੀ ਸਾਰੇ। ਹਾਂਜੀ ਹਾਂਜੀ, ਸਾਰਿਆਂ ਦੀ ਸੈਲਰੀ ਆ ਜੀ। ਕੁੱਕ ਲੈਦਾ ਹੈਗਾ ਜੀ, ਪੈਕਿੰਗ ਵਾਲੇ ਸਟਾਫ ਅਲੱਗ ਹੈ, ਡਰਾਈਵਰਸ ਅਲੱਗ ਹੈ ਜੀ, ਉਹਨਾਂ ਸਭ ਅਲੱਗ ਅਲੱਗ ਦੀ ਸੈਲਰੀ ਆ ਜੀ, ਸਾਨੂੰ ਸੈਲਰੀ ਮਿਲਦੀ ਹੈ। ਇਸ ਸਰ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਆ ਅਤੇ ਇਹਨਾਂ ਨੇ ਦੱਸਿਆ ਕਿ ਕਿਵੇਂ ਪ੍ਰੋਸੈਸ ਚੱਲਦਾ ਹੈ। ਜਿਹੜੇ ਖਾਣਾ ਬਣਾ ਰਹੇ ਉਹਨਾਂ ਨੇ ਤਨਖਾਹਾਂ 'ਤੇ ਰੱਖੇ ਹੋਏ ਆ, ਹਾਲਾਂਕਿ ਚੰਡੀਗੜ੍ਹ ਦੇ ਵਿੱਚ 20 ਰੁਪਏ ਦੇ ਵਿੱਚ ਖਾਣਾ ਖਵਾਉਣਾ ਬਹੁਤ ਔਖੀ ਗੱਲ ਹੈ, ਅਤੇ ਇਹਨਾਂ ਨੇ ਸਾਨੂੰ ਸਾਰਾ ਪ੍ਰੋਸੈਸ ਵੀ ਸਮਝਾਇਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਪਸੰਦ ਆਇਆ ਹੋਊਗਾ। ਇੱਥੇ ਮੈਨੂੰ, ਪ੍ਰਭਜੋਤ ਨੂੰ ਅਤੇ ਮੇਰੇ ਕੈਮਰਾਮੈਨ ਨਿਤਿਨ ਨੂੰ ਇਜਾਜ਼ਤ ਦਿਓ। ਧੰਨਵਾਦ।